ਸਤਿ ਸ਼੍ਰੀ ਅਕਾਲ। ਵੈਲਕਮ ਆ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ ਦੇ ਵਿੱਚ, ਸਵਾਗਤ ਆ ਨਵੀਂ ਵੀਡੀਓ ਦੇ ਨਾਲ। ਅੱਜ ਅਸੀਂ ਤੁਹਾਨੂੰ ਟਰੇਸਿੰਗ ਬਾਰੇ ਦੱਸਣ ਜਾ ਰਹੇ ਹਾਂ। ਆਹ ਆਪਾਂ ਲਾਈਨ ਪਹਿਲਾਂ ਖਿੱਚਤੀ ਹੋਈ ਆ, ਉਸ ਤੋਂ ਬਾਅਦ ਆਪਾਂ ਤੁਹਾਨੂੰ ਟਰੇਸਿੰਗ ਕਰਨੀ ਦੱਸਾਂਗੇ ਕਿ ਆਪਾਂ ਜਦੋਂ ਸੂਟ ਨੂੰ ਪੇਂਟ ਕਰਨਾ ਹੈ, ਉੱਪਰ ਕੋਈ ਡਿਜ਼ਾਇਨ ਪਾਉਣਾ, ਉਹ ਕਿਵੇਂ ਟਰੇਸ ਕਰਨਾ ਹੈ, ਪ੍ਰੋਪਰ ਤਰੀਕੇ ਨਾਲ ਕਿਵੇਂ ਡਿਜ਼ਾਇਨ ਤਿਆਰ ਕਰਨੇ ਆ। ਅੱਗੇ ਆਪਾਂ ਬਿਲਕੁਲ ਹੱਥ ਨਾਲ ਤਿਆਰ ਕਰਦੇ ਸੀ, ਹੁਣ ਤੁਹਾਨੂੰ ਆਪਾਂ ਇੱਕ ਰਾਊਂਡ ਹਾਫ ਹਾਫ ਰਾਊਂਡ ਕਰਕੇ ਦਿਖਾ ਰਹੇ ਹਾਂ। ਅਤੇ ਇਹ ਜਿਹੜਾ ਡਿਜ਼ਾਇਨ ਹੈ, ਕੱਟ ਵਰਕ ਦਾ ਡਿਜ਼ਾਇਨ ਆ, ਜਿਹੜਾ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਫੇਮਸ ਆ, ਦੁਪੱਟਿਆਂ ਦੇ ਉੱਪਰ, ਸੂਟਾਂ ਦੇ ਉੱਪਰ ਕਾਫੀ ਫੇਮਸ ਹੋਇਆ ਆ। ਅਤੇ ਬਾਕੀ ਇਹ ਤੁਹਾਨੂੰ ਆਪਾਂ ਡਿਜ਼ਾਇਨ ਡਰਾ ਕਰਕੇ ਵਿਖਾਉਣੇ ਆ, ਟਰੇਸ ਕਰਦੇ ਹਾਂ ਹੁਣ ਆਪਾਂ। ਤਾਂ ਦੇਖਿਓ, ਵੀਡੀਓ 'ਤੇ ਬਣੇ ਰਹੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈੱਲ ਆਈਕਨ ਵੀ ਨੱਪ ਲਿਓ ਤਾਂ ਜੋ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਆ ਸਕੇ ਨਵੀਂ ਦਾ। ਬਾਕੀ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ। ਅਤੇ ਲਾਸਟ ਦੇ ਵਿੱਚ ਵੀਡੀਓ ਦੇ ਸਾਡੇ ਸਕੈਨ ਕੋਡ ਦਿੱਤਾ ਹੁੰਦਾ ਹੈ, ਉਹਨੂੰ ਸਕੈਨ ਕਰਕੇ ਸਾਨੂੰ ਇੰਸਟਾਗ੍ਰਾਮ 'ਤੇ ਵੀ ਫੋਲੋ ਜ਼ਰੂਰ ਕਰਿਆ ਕਰੋ, ਤਾਂ ਜੋ ਇੰਸਟਾਗ੍ਰਾਮ 'ਤੇ ਵੀ ਸਾਡੀਆਂ ਵੀਡੀਓਜ਼, ਫੋਟੋਆਂ, ਕਾਫੀ ਕੁਝ ਸ਼ੇਅਰ ਕਰਦੇ ਹਾਂ ਦੇਖ ਸਕੋ। ਬਾਕੀ ਆਓ ਵਿਖਾਉਣੇ ਆ ਤੁਹਾਨੂੰ ਹੁਣ। ਆਹ ਦੇਖੋ ਆਪਣਾ ਇਹ ਡਬਲ ਕੱਟ ਵਰਕ ਆ, ਡਬਲ ਜਿਹੜਾ ਹੈ ਆਪਣਾ ਤਿਆਰ ਹੋ ਚੁੱਕਾ ਹੈ ਕੱਟ ਵਰਕ। ਹੁਣ ਟਰੇਸ ਨੂੰ ਅੱਗੇ ਵਧਾਉਣੇ ਆ ਅਤੇ ਡਿਜ਼ਾਇਨ ਪਾਉਣੇ ਆ ਇਹਦੇ 'ਤੇ ਕੋਈ ਨਾ ਕੋਈ ਉੱਪਰ, ਉਹ ਦਿਖਾਉਣੇ ਆ ਤੁਹਾਨੂੰ। ਆਹ ਦੇਖੋ ਆਪਾਂ ਫਲਾਵਰ ਬਣਾ ਰਹੇ ਹਾਂ, ਜਿਹੜੇ ਆਪਾਂ ਕੱਟ ਬਣਾਏ ਸੀਗੇ ਸੂਟ ਲਈ। ਇਹ ਡਿਜ਼ਾਇਨ ਤਿਆਰ ਕੀਤਾ ਜਾਂਦਾ ਕੱਟ ਵਰਕ ਦਾ, ਉਹਨਾਂ ਦੇ ਨਾਲ ਨਾਲ ਆਪਾਂ ਫਲਾਵਰ ਤਿਆਰ ਕਰਦੇ ਪਏ ਹਾਂ। ਬਾਕੀ ਜਿੰਨੇ ਇਹ ਚੀਜ਼ ਸਿੱਖਣੀਆਂ ਨੇ ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੇ, ਤਾਂ ਹੀ ਉਹਨਾਂ ਨੂੰ ਨਵੀਆਂ ਤੋਂ ਨਵੀਆਂ ਵੀਡੀਓ ਮਿਲ ਸਕਣਗੀਆਂ ਅਤੇ ਸਿੱਖ ਸਕਣਗੇ। ਕਿਉਂਕਿ ਹੁਣ ਆਪਾਂ ਕੁਛ ਟਰੇਸਿੰਗ ਦੀਆਂ ਕਲਾਸਾਂ ਵੀ ਤੁਹਾਡੀਆਂ ਲਾਉਣੀਆਂ ਨੇ, ਤਾਂ ਜੋ ਤੁਹਾਨੂੰ ਟਰੇਸ ਕਰਨਾ ਵੀ ਆ ਸਕੇ। ਅਤੇ ਇਹ ਟਰੇਸਿੰਗ ਆਪਣੀ ਖਤਮ ਹੋ ਗਈ ਆ, ਹੁਣ ਆਪਾਂ ਇਹਨੂੰ ਪੇਂਟ ਕਰਕੇ ਦਿਖਾਵਾਂਗੇ ਤੁਹਾਨੂੰ। ਅਤੇ ਅਸੀਂ ਤੁਹਾਨੂੰ ਅੱਗੇ ਵੀ ਰਿਕੁਐਸਟ ਕੀਤੀ ਸੀ ਕਿ ਸਾਡੇ 1000 ਸਬਸਕ੍ਰਾਈਬਰ ਕਰਾਓ, ਅਤੇ ਤਾਂ ਜੋ ਅਸੀਂ ਆਪਣੇ ਪੇਂਟਿੰਗ ਦੀ ਅੱਗੇ ਵੀ ਹੋਰ ਵੀਡੀਓ ਨੂੰ ਵਧਾ ਸਕੀਏ, ਆਪਣਾ ਜੋ ਪੇਂਟਿੰਗ ਦਾ ਸਮਾਨ ਆ ਉਹ ਵੀ ਪ੍ਰੋਪਰ ਕੰਪਲੀਟ ਕਰ ਸਕੀਏ। ਕਿਉਂਕਿ ਕਾਫੀ ਵੀਡੀਓ ਸਾਡੀਆਂ ਪੈ ਚੁੱਕੀਆਂ ਨੇ ਪਰ ਸਾਡੇ ਸਬਸਕ੍ਰਾਈਬਰ ਨਹੀਂ ਪੂਰੇ ਹੁੰਦੇ ਪਏ ਜੇ, ਕਿਉਂਕਿ ਤੁਸੀਂ ਇਹ ਦੇਖੋ ਕਿ ਕਿੰਨਾ ਅਸੀਂ ਸਮਾਨ ਯੂਜ਼ ਕਰ ਚੁੱਕੇ ਹਾਂ ਅਜੇ ਤੱਕ। ਅਤੇ ਕਿਉਂਕਿ ਸਾਡੇ ਕੋਲੋਂ ਇਹਦਾ ਖਰਚਾ ਵੀ ਇੰਨਾ ਜ਼ਿਆਦਾ ਪੂਰਾ ਨਹੀਂ ਹੁੰਦਾ,
ਕਿਉਂਕਿ ਸਾਨੂੰ ਕੁਛ ਬੱਚਿਆਂ ਦੀਆਂ ਫੀਸਾਂ ਵੀ ਪੇ ਕਰਨੀਆਂ ਪੈਂਦੀਆਂ ਨੇ, ਅਤੇ ਉਹਦੇ ਕਰਕੇ ਅਸੀਂ ਇੰਨਾ ਖਰਚਾ ਨਹੀਂ ਇਹਦੇ 'ਤੇ ਕਰ ਸਕਦੇ। ਬਾਕੀ ਤੁਸੀਂ ਸਾਨੂੰ ਸਪੋਰਟ ਕਰੋ ਤਾਂ ਜੋ ਅਸੀਂ ਇਸ ਚੀਜ਼ ਨੂੰ ਅੱਗੇ ਲੈ ਕੇ ਹੋਰ ਜਾ ਸਕੀਏ, ਹੋਰ ਚੀਜ਼ਾਂ ਨੂੰ ਸੋਹਣੀਆਂ ਬਣਾ ਸਕੀਏ। ਬਾਕੀ ਹੁਣ ਆਪਾਂ ਇਹਨੂੰ ਪਹਿਲਾਂ ਆਊਟਲਾਈਨਿੰਗ ਨਾਲ ਤਿਆਰ ਕਰਾਂਗੇ, ਫਿਰ ਤੁਹਾਨੂੰ ਦੱਸਾਂਗੇ ਕਿ ਆਪਾਂ ਕਿਹੜਾ ਕਲਰ ਵਿੱਚ ਫਿੱਲ ਕਰਨਾ, ਕਿਹੜਾ ਸੋਹਣਾ ਲੱਗੂਗਾ ਇਹਦੇ ਵਿੱਚ ਕਲਰ। ਲਓ ਜੀ ਆਪਾਂ ਲੱਗੇ ਹਾਂ ਪੇਂਟ ਕਰਨ। ਸਭ ਤੋਂ ਪਹਿਲਾਂ ਆਪਾਂ ਫਲਾਵਰ ਕਰਾਂਗੇ। ਅੱਜ ਜਿਹੜਾ ਆਪਾਂ ਕਲਰ ਕਰ ਰਹੇ ਹਾਂ, ਮਿਕਸਿੰਗ ਸ਼ੇਡ ਆਪਾਂ ਕਰ ਰਹੇ ਹਾਂ, ਕਿਉਂਕਿ ਅੱਗੇ ਕਾਫੀ ਸਿੰਗਲ ਸ਼ੇਡਾਂ ਚੱਲ ਚੁੱਕੀਆਂ, ਹੁਣ ਮਿਕਸਿੰਗ ਸ਼ੇਡ ਕਰਾਂਗੇ ਅੱਜ। ਬਾਕੀ ਵੀਡੀਓ 'ਤੇ ਬਣੇ ਰਹੋ, ਦੇਖੋ ਸਾਰੇ ਜਣੇ ਕਿ ਕਿਵੇਂ ਆਪਾਂ ਕਲਰ ਕਰਦੇ ਹਾਂ ਕੱਟ ਵਰਕ ਡਿਜ਼ਾਈਨ ਨੂੰ। ਪਹਿਲਾਂ ਆਪਾਂ ਤੁਹਾਨੂੰ ਕੱਟ ਵਰਕ ਡਿਜ਼ਾਈਨ ਪਾਉਣਾ ਵੀ ਸਿਖਾਇਆ ਕਿ ਕਿਵੇਂ ਆਪਾਂ ਕੱਟ ਵਰਕ ਡਿਜ਼ਾਈਨ ਬਣਾਉਣਾ ਹੈ। ਇਹੀ ਚੀਜ਼ ਤੁਸੀਂ ਕਢਾਈ 'ਤੇ ਵੀ ਬਣਾ ਸਕਦੇ ਹੋ, ਸੇਮ ਕਢਾਈ ਵੀ ਕਰ ਸਕਦੇ ਹੋ ਅਤੇ ਪੇਂਟ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਇਹਨੂੰ ਪੇਂਟਿੰਗ ਕਰਕੇ ਕੈਂਚੀ ਦੇ ਨਾਲ ਨੀਚਿਓਂ ਸੂਟ ਕਟਿੰਗ ਕੱਟ ਵਰਕ ਬਣਾ ਕੇ ਪੂਰੀ ਕਟਿੰਗ ਕਰ ਸਕਦੇ ਹੋ। ਕੱਟ ਜਿੱਥੇ ਕੱਟ ਪਏ ਹੋਏ ਨੇ ਉਦੋਂ ਗੁਲਾਈ ਦੇ ਵਿੱਚ ਉਹਨੂੰ ਕਟਿੰਗ ਦੇ ਸਕਦੇ ਹੋ ਸੂਟ ਨੂੰ ਪੂਰੀ ਪੂਰੀ, ਅਤੇ ਉਹ ਸੂਟ ਬਣਿਆ ਹੋਇਆ ਵੀ ਹੋਰ ਜ਼ਿਆਦਾ ਸੋਹਣਾ ਲੱਗੇਗਾ। ਬਾਕੀ ਦੇਖੋ ਅਤੇ ਸਿੱਖੋ। ਦੇਖੋ ਆਪਾਂ ਇੱਕ ਸ਼ੇਡ ਨੂੰ
ਕਿਵੇਂ ਆਪਾਂ ਮਿਕਸਿੰਗ ਸ਼ੇਡ ਬਣਾ ਦਿੱਤਾ, ਪਹਿਲਾਂ ਵਾਈਟ ਕਲਰ ਕੀਤਾ, ਉਸ ਤੋਂ ਬਾਅਦ ਉਹਦੇ ਉੱਪਰ ਰੈੱਡ ਕਲਰ ਕਰਕੇ ਉਹਨੂੰ ਪਿੰਕਿਸ਼ ਸ਼ੇਡ ਦੇ ਦਿੱਤੀ ਹੋਈ ਹੈ। ਇਸ ਤਰ੍ਹਾਂ ਤੁਸੀਂ ਵੀ ਇਹਨਾਂ ਸ਼ੇਡਾਂ ਨੂੰ ਮਿਕਸਿੰਗ ਸ਼ੇਡਾਂ ਬਣਾ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਆਪਾਂ ਸ਼ੇਡਾਂ ਤਿਆਰ ਕਰਦੇ ਪਏ ਹਾਂ, ਇਹਨਾਂ ਨੂੰ ਕਿ ਆਪਾਂ ਮਿਕਸਿੰਗ ਸ਼ੇਡਾਂ ਕਹਿੰਦੇ ਹਾਂ। ਇਹ ਜਿਹੜਾ ਡਿਜ਼ਾਈਨ ਆਪਾਂ ਤਿਆਰ ਕੀਤਾ ਹੈ, ਇਹ ਤੁਸੀਂ ਆਪਣੇ ਚਾਕਾਂ ਦੇ ਉੱਪਰ ਫਰੰਟ 'ਤੇ, ਬੈਕ 'ਤੇ, ਗਲੇ ਦੇ, ਬਾਜੂ ਦੇ ਕਿਤੇ ਵੀ ਤਿਆਰ ਕਰ ਸਕਦੇ ਹੋ। ਸੇਮ ਇੱਕੋ ਜਿਹਾ ਡਿਜ਼ਾਈਨ ਹੀ ਸਾਰੇ ਸੂਟ 'ਤੇ ਤੁਸੀਂ ਇਹਨੂੰ ਬਣਾ ਸਕਦੇ ਹੋ।
ਇੱਕੋ ਜਿਹਾ ਡਿਜ਼ਾਈਨ ਵੀ ਬਣਿਆ ਆ ਤੁਹਾਡੇ ਸੂਟ ਨੂੰ, ਬਹੁਤ ਸੋਹਣੀ ਲੁੱਕ ਦਊਗਾ ਅਤੇ ਬਣਿਆ ਆ ਵੀ ਸੂਟ ਬਹੁਤ ਸੋਹਣਾ ਅਤੇ ਪਾਇਆ ਆ ਵੀ ਸੂਟ ਬਹੁਤ ਸੋਹਣਾ ਲੱਗੂਗਾ ਜਿਹੜਾ ਵੀ ਇਹੋ ਜਿਹਾ ਡਿਜ਼ਾਈਨ ਤਿਆਰ ਕਰਕੇ ਸੂਟ ਪਾਊਗਾ। ਸੂਟ ਦੀ ਗਰੇਸ ਵੱਖਰੀ ਆਊਗੀ ਅਤੇ ਇੱਕ ਆਪਾਂ ਸ਼ੇਡ ਵੀ ਸਾਰਿਆਂ ਤੋਂ ਅਲੱਗ ਮਿਕਸਿੰਗ ਜੀ ਸ਼ੇਡ ਚੁਣੀ ਆ, ਜਿਹੜੀ ਵਾਈਟ ਐਂਡ ਰੈੱਡ ਸ਼ੇਡ ਦੇ ਰਹੀ ਹੈ, ਪਿੰਕਿਸ਼ ਸ਼ੇਡ ਦੇ ਰਹੀ ਹੈ। ਇਹ ਸ਼ੇਡ ਵੀ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ ਬਣੀ ਹੋਈ ਸੂਟ ਦੇ ਉੱਪਰ। ਅਤੇ ਇਹਨੂੰ ਵੈਸੇ ਵੀ ਕਿਸੇ ਬਲੈਕ ਸੂਟ ਦੇ ਉੱਪਰ, ਕਿਸੇ ਵੀ ਬਲੈਕ ਸੂਟ, ਵਾਈਟ ਸੂਟ, ਕੋਈ ਵੀ ਰਾਣੀ ਸ਼ੇਡ ਸੂਟ ਦੇ ਉੱਪਰ ਇਹਨੂੰ ਯੈਲੋ ਕਲਰ ਨਾਲ ਬਣਾਓਗੇ ਉਹ ਜ਼ਿਆਦਾ ਤਿਆਰ ਸੋਹਣਾ ਲੱਗੂਗਾ। ਬਲੈਕ ਸੂਟ ਦੇ ਉੱਪਰ ਇਸੇ ਕਲਰ ਦਾ ਬਣਾਓਗੇ ਉਹ ਵੀ ਬਹੁਤ ਸੋਹਣਾ ਲੱਗੂਗਾ। ਬਾਕੀ ਇਹ ਕਿ ਸਾਰੀਆਂ ਸੂਟਾਂ 'ਤੇ ਅਲੱਗ ਅਲੱਗ ਸ਼ੇਡਾਂ ਕੰਟਰਾਸਟ ਕਰਕੇ ਦੇਖਣੀਆਂ ਪੈਂਦੀਆਂ ਨੇ। ਮੈਂ ਤੁਹਾਨੂੰ ਹਾਲ ਦੀ ਘੜੀ ਸਿਰਫ 2 ਜਾਂ 3 ਸ਼ੇਡਾਂ ਬਾਰੇ ਦੱਸਿਆ ਹੈ ਜਿਨ੍ਹਾਂ 'ਤੇ ਇਹਨਾਂ ਚੀਜ਼ਾਂ ਦੀ ਬਹੁਤ ਜ਼ਿਆਦਾ ਸੋਹਣੀ ਗਰੇਸ ਆਉਂਦੀ ਹੈ। ਬਾਕੀ ਤੁਸੀਂ ਇਹਨੂੰ ਕਿਸੇ ਵੀ ਫਲਾਵਰ ਵਾਲੇ ਸੂਟਾਂ 'ਤੇ ਵੀ ਇਹ ਚੀਜ਼ ਬਣਾ ਸਕਦੇ ਹੋ ਜਿਨ੍ਹਾਂ 'ਤੇ ਲਾਈਟ ਸ਼ੇਡ ਫਲਾਵਰ ਹੋਣ, ਤਾਂ ਜੋ ਉਹਨਾਂ 'ਤੇ ਵੀ ਬਣਿਆ ਹੋਇਆ ਚੀਜ਼ ਬਹੁਤ ਸੋਹਣੀ ਲੱਗਦੀ ਹੈ। ਇੱਕ ਤੁਹਾਨੂੰ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਤੁਹਾਨੂੰ ਕਾਫ਼ੀ ਵੀਡੀਓ ਸਾਡੀਆਂ ਪੈ ਚੁੱਕੀਆਂ ਹੋਈਆਂ ਯੂਟਿਊਬ 'ਤੇ ਵੀ, ਇੰਸਟਾ ਦੇ ਉੱਪਰ ਵੀ 500-600 ਦੇ ਲਾਗੇ ਛਾਗੇ ਵੀਡੀਓ ਹੋ ਗਈਆਂ ਹੋਣੀਆਂ ਸਾਡੀਆਂ, ਅਤੇ ਜਿਨ੍ਹਾਂ ਦੇ ਵਿੱਚ ਯੂਜ਼ ਕਰ ਕਰਕੇ ਸਾਡੇ ਬ੍ਰੱਸ਼ ਵੀ ਖਰਾਬ ਹੋ ਚੁੱਕੇ ਨੇ। ਬਾਕੀ ਹਜੇ ਅਸੀਂ ਇੰਨਾ ਅਫੋਰਡ ਨਹੀਂ ਕਰ ਸਕਦੇ। ਮੈਂ ਤੁਹਾਨੂੰ ਕਾਫ਼ੀ ਵੀਡੀਓ ਦੇ ਵਿੱਚ ਦੱਸ ਚੁੱਕਾ ਹਾਂ ਕਿ ਆਪਦੇ ਬੱਚਿਆਂ ਦੀਆਂ ਫੀਸਾਂ ਵੀ ਪੇ ਕਰਨੀਆਂ ਹੁੰਦੀਆਂ ਨੇ, ਬੱਚਿਆਂ ਦੇ ਖਰਚੇ ਵੀ ਹੁੰਦੇ ਨੇ, ਇਸ ਲਈ ਅਸੀਂ ਇਹ ਚੀਜ਼ਾਂ ਜ਼ਿਆਦੀਆਂ ਅਫੋਰਡ ਨਹੀਂ ਕਰ ਪਾਉਂਦੇ ਪਏ। ਅਤੇ ਤਾਂ ਹੀ ਤੁਹਾਡੇ ਅੱਗੇ ਰਿਕੁਐਸਟ ਕਰਦੇ ਰਹਿੰਦੇ ਹਾਂ ਕਿ ਸਾਡੇ ਯੂਟਿਊਬ ਚੈਨਲ 'ਤੇ 1000 ਸਬਸਕ੍ਰਾਈਬਰ ਪੂਰੇ ਕਰਾਓ, ਤਾਂ ਜੋ ਅਸੀਂ ਇਹ ਚੀਜ਼ਾਂ ਹੋਰ ਲੈ ਕੇ ਆਣ ਕੇ ਤੁਹਾਨੂੰ ਹੋਰ ਚੀਜ਼ਾਂ ਸੋਹਣੀਆਂ ਸੋਹਣੀਆਂ ਬਣਾਉਣੀਆਂ ਸਿਖਾ ਸਕੀਏ। ਅਤੇ ਸਾਨੂੰ ਇੰਸਟਾਗ੍ਰਾਮ ID ਦੇ ਉੱਪਰ ਵੀ ਜਾ ਕੇ ਫੋਲੋ ਕਰਿਓ ਜੀ। ਲਾਸਟ ਦੇ ਵਿੱਚ ਅਸੀਂ ਆਪਦਾ ਸਕੈਨਰ ਕੋਡ ਜ਼ਰੂਰ ਦਿੱਤਾ ਹੁੰਦਾ, ਜਦੋਂ ਸਕੈਨ ਕਰਕੇ ਮੇਰੀ ਇੰਸਟਾਗ੍ਰਾਮ ID 'ਤੇ ਜਾ ਕੇ ਉੱਥੇ ਤੁਸੀਂ ਫੋਲੋ ਕਰ ਸਕਦੇ ਹੋ। ਉੱਥੇ ਵੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਅਤੇ ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ ਉੱਥੇ ਵੀ ਜਾ ਕੇ। ਬਾਕੀ ਤੁਹਾਨੂੰ ਹਰ ਵੀਡੀਓ ਦੇ ਵਿੱਚ ਕਹੀਦਾ, ਨਸ਼ੇ 'ਤੇ ਆਗੂ ਪੰਜਾਬੀ ਉਹ ਜਾਗੂ, ਨਸ਼ੇ ਦੀ ਦਲਦਲ ਇਹੋ ਜਿਹੀ ਆ ਜਿਹੜਾ ਇਹਦੇ ਵਿੱਚ ਧੱਸ ਜਾਂਦਾ ਉਹ ਅੱਗੇ ਹੀ ਤੁਰਿਆ ਜਾਂਦਾ। ਇਹਦੀ ਉਦਾਹਰਨ ਮੇਰੀ ਗਲੀ ਹੈ, ਇੱਕ ਗਲੀ ਦੇ ਵਿੱਚ ਬੰਦਾ ਹੈ, ਅਸੀਂ ਉਹਨੂੰ ਸੁਧਾਰਨ ਦੀ ਵੀ ਕੋਸ਼ਿਸ਼ ਕੀਤੀ ਆ ਪਰ ਉਹ ਵਾਪਸ ਮੁੜਦਾ ਨਹੀਂ ਪਿਆ। ਕਿਉਂ? ਕਿਉਂਕਿ ਉਸੇ ਚੀਜ਼ ਨੇ ਪਹਿਲਾਂ ਉਹਦੇ ਪਿਓ ਨੂੰ ਖਾ ਲਿਆ, ਉਸ ਤੋਂ ਬਾਅਦ ਉਹਦੇ ਨਸ਼ੇ ਕਰਕੇ, ਕਿਉਂਕਿ ਪਹਿਲਾਂ ਉਹਦਾ ਪਿਓ ਨਸ਼ੇ ਕਰਦਾ ਸੀਗਾ, ਪਿਓ ਮਰਨ ਦੇ ਕਰਕੇ ਉਹਦੀ ਮੰਮੀ ਨੇ ਦੂਸਰਾ ਵਿਆਹ ਕਰਾ ਲਿਆ, 2 ਬੇਟੇ ਹੋਣ ਦੇ ਬਾਵਜੂਦ ਵੀ ਫਿਰ ਵੀ ਦੂਸਰਾ ਵਿਆਹ ਕਰਾਇਆ। ਕਿਉਂ? ਕਿਉਂਕਿ ਜਨਾਨੀ ਧੀਰਜ ਵਾਲੀ ਹੋਵੇ ਅਤੇ ਉਮਰ ਬੱਚਿਆਂ ਦੇ ਸਹਾਰੇ ਵੀ ਕੱਟ ਸਕਦੀ ਸੀ, ਪਰ ਦੂਜਾ ਵਿਆਹ ਕਰਾਉਣ ਦੇ ਕਰਕੇ ਜਿਹੜਾ ਇੱਕ ਬੇਟਾ ਸੀ ਉਹਨੂੰ ਦਾਦਾ ਦਾਦੀ ਨੇ ਰੱਖ ਲਿਆ, ਵੱਡਾ ਬੇਟਾ, ਉਹਨੂੰ ਧੱਕਾ ਲੱਗਣ ਦੇ ਕਰਕੇ
ਵੱਡੀ ਏਜ 'ਚ ਥੋੜ੍ਹਾ ਜਿਹਾ ਜਾਣ ਕਰਕੇ ਨਸ਼ਿਆਂ ਦੀ ਦਲਦਲ ਦੇ ਵਿੱਚ ਪੈ ਗਿਆ। ਪਹਿਲਾਂ ਪਿਓ ਮਰਿਆ ਸੀ, ਹੁਣ ਲੱਛਣ ਕੁਛ ਆਪਦੇ ਬਣੇ ਹੋਏ ਨੇ। ਇੱਥੋਂ ਤੱਕ ਕਿ ਉਹਨੇ ਘਰ ਦੇ ਮੇਨ ਦਰਵਾਜ਼ੇ ਤੱਕ ਸੀਲ ਕਰਦੇ ਨੇ। ਬਾਕੀ ਆਓ, ਕਿਉਂਕਿ ਇਹ ਸਾਰੇ ਆਪਣੇ ਭੈਣ ਭਰਾ ਨੇ, ਆਪਣਾ ਫਰਜ਼ ਆ ਇਹਨਾਂ ਨੂੰ ਵਾਪਸ ਲਿਆਈਏ। ਜਿਹੜੀ ਦੁਨੀਆ ਤੋਂ ਦੂਰ ਹੋਏ ਨੇ ਉਸੇ ਦੁਨੀਆ ਦੇ ਵਿੱਚ ਲੈ ਕੇ ਵਾਪਸ ਆਈਏ, ਤਾਂ ਜੋ ਕਿ ਵਧੀਆ ਜ਼ਿੰਦਗੀ ਸੀ ਸਕਣ। ਕਿਉਂਕਿ ਅੱਜ ਉਹ ਨਸ਼ੇ ਕਰਦਾ ਹੈ, ਇੱਕ ਹੀ ਉਹਦੇ ਕੋਲ ਪ੍ਰੋਪਰਟੀ ਆ, ਉਹਦੀ ਪ੍ਰੋਪਰਟੀ ਦੇ ਸਾਰ ਕਈ ਦੁਨੀਆ ਨਿਗਾਹ ਰੱਖ ਕੇ ਬੈਠ ਜਾਂਦੀ ਹੈ। ਇਹ ਕਾਫੀ ਲੋਕਾਂ ਨਾਲ ਹੁੰਦਾ ਹੈ ਕਿ ਉਹ ਨਸ਼ੇ ਕਰਦਾ, ਇਹਦੀ ਪ੍ਰੋਪਰਟੀ 'ਤੇ ਕਵਰ ਕਰ ਲਓ। ਜੇ ਕਿਸੇ ਨੇ ਉਹਨੂੰ 50 ਰੁਪਈਏ ਦਿੱਤੇ ਹੁੰਦੇ ਆ, ਉਹ ਬੰਦਾ 50 ਰੁਪਈਆਂ ਨੂੰ 50,000 ਗਣਾਉਂਦਾ। ਬਾਕੀ ਤੁਸੀਂ ਖੁਦ ਸਮਝਦਾਰ ਹੋ, ਇਹਨਾਂ ਚੀਜ਼ਾਂ ਤੋਂ ਦੂਰ ਰਿਹਾ ਕਰੋ, ਤਾਂ ਜੋ ਆਉਣ ਵਾਲੀ ਪੀੜ੍ਹੀ ਚੰਗੀ ਬਣ ਸਕੇ ਆਪਣੀ। ਜੇਕਰ ਆਪਣੀ ਇਹੀ ਪੀੜ੍ਹੀ ਖਤਮ ਹੋਣ ਲੱਗ ਪਈ, ਤਾਂ ਦੂਸਰੇ ਅਗਲੀ ਪੀੜ੍ਹੀ ਦਾ ਨਾਂ ਨਿਸ਼ਾਨ ਨਹੀਂ ਰਹਿਣਾ। ਇਸੇ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਇਹਨਾਂ ਚੀਜ਼ਾਂ ਨੂੰ ਦੂਰ ਰਹੋ, ਅਤੇ ਦੂਸਰਿਆਂ ਨੂੰ ਵੀ ਦੂਰ ਰੱਖਣ ਦੀ ਕੋਸ਼ਿਸ਼ ਕਰੋ। ਲਓ ਜੀ, ਆਈ ਟੀ ਪੇਂਟਿੰਗ ਜਿਹੜੀ ਆ ਉਹ ਆਪਣੀ ਬਣ ਕੇ ਤਿਆਰ ਹੋ ਚੁੱਕੀ। ਕੁਛ ਕੁ ਥੋੜ੍ਹੀ ਬਹੁਤੀ ਡਿਜ਼ਾਇਨਿੰਗ ਰਹਿ ਗਈ, ਉਹ ਕਰਦੇ ਪਏ ਹਾਂ। ਲਓ ਜੀ, ਆਈ ਦੀ ਪੇਂਟਿੰਗ ਆਪਣੀ ਬਣ ਕੇ ਤਿਆਰ ਆ। ਬਾਕੀ ਪੇਂਟਿੰਗ ਅੱਜ ਦੀ ਬਹੁਤ ਸੋਹਣੀ ਬਣੀ ਹੈ, ਇਹ ਤੁਹਾਨੂੰ ਪਹਿਲਾਂ ਵੀ ਆਪਾਂ ਵੀਡੀਓ ਦੇ ਵਿੱਚ ਦੱਸ ਚੁੱਕੇ ਹੋਏ ਹਾਂ। ਹੁਣ ਫਿਰ ਲਾਸਟ 'ਤੇ ਦੱਸਦੇ ਹਾਂ ਕਿ ਤੁਸੀਂ ਗਲੇ ਦੇ ਉੱਪਰ ਆਪਣੀਆਂ ਬਾਜੂ ਦੇ ਆਪਣੇ ਚਾਕਾਂ ਦੇ ਉੱਪਰ ਫਰੰਟ 'ਤੇ ਬੈਕ 'ਤੇ ਕਿਤੇ ਵੀ ਡਿਜ਼ਾਇਨ ਤਿਆਰ ਕਰ ਸਕਦੇ ਹੋ। ਚਾਹੇ ਤੁਹਾਡਾ ਉਹ ਸੂਟ ਛੋਟੇ ਛੋਟੇ ਫਲਾਵਰਾਂ ਵਾਲਾ ਹੋਵੇ, ਜਿਵੇਂ ਪਿੱਛੋਂ ਆਪਾਂ ਇੱਕ ਛੋਟੇ ਫਲਾਵਰਾਂ ਵਾਲੇ ਕੰਪਨੀ ਵੱਲੋਂ ਤਿਆਰ ਹੋ ਕੇ ਆਉਂਦੇ ਨੇ, ਤੁਸੀਂ ਉਹਦੇ 'ਤੇ ਵੀ ਪੇਂਟਿੰਗ ਖੁਦ ਤਿਆਰ ਕਰ ਸਕਦੇ ਹੋ। ਇਹ ਚੀਜ਼ ਅਸੀਂ ਤੁਹਾਨੂੰ ਤਿਆਰ ਕਰਕੇ ਵੀ ਵਿਖਾਵਾਂਗੇ। ਅੱਜ ਦੀ ਵੀਡੀਓ ਦੀ ਸਮਾਪਤੀ ਇੱਥੇ ਕਰਦੇ ਹਾਂ, ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਨਵੀਂ ਪੇਂਟਿੰਗ ਦੇ ਨਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ, ਜਿਉਂਦੇ ਵੱਸਦੇ ਰਹੋ, ਖੁਸ਼ੀਆਂ ਮਾਣੋ, ਗੁੱਡ ਨਾਈਟ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈੱਲ ਆਈਕਨ ਦਬਾ ਦਿਓ, ਸੋਹਣੇ ਸੋਹਣੇ ਕਮੈਂਟ ਕਰ ਦਿਓ ਤਾਂ ਜੋ ਵੀਡੀਓ ਦਾ ਨੋਟੀਫਿਕੇਸ਼ਨ ਫਿਰ ਤੁਹਾਡੇ ਕੋਲ ਦੁਬਾਰਾ ਆਵੇ ਨਵੀਂ ਦਾ। ਬਾਏ ਬਾਏ।